ਕਿ ਸਰਦਾਰ ਸ਼ਖਸ ਤੇ ਕੁਝ ਬਦਮਾਸ਼ਾਂ ਨੇ ਉਦੋਂ ਹਮਲਾ ਕਰ ਦਿੱਤਾ ਜਦੋਂ ਉਹ ਕੰਮ ਤੋਂ ਪਰਤ ਕੇ ਆਪਣੇ ਘਰ ਦੇ ਬਾਹਰ ਹੀ ਪਹੁੰਚਿਆ ਸੀ। ਅੰਦਰ ਵੜਨ ਤੋਂ ਪਹਿਲਾਂ ਹੀ ਪਿੱਛਾ ਕਰ ਰਹੇ ਬਦਮਾਸ਼ਾਂ ਨੇ ਬੂਹੇ ਦੇ ਅੱਗੇ ਹੀ ਤੇਜ਼ਤਰ ਹਥਿਆਰਾਂ ਦੇ ਨਾਲ ਵਾਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਸਰਦਾਰ ਸਕੂਟੀ ਸਨੇ ਹੀ ਜ਼ਮੀਨ ਤੇ ਡਿੱਗ ਗਿਆ ਅਤੇ ਫਿਰ ਰੌਲਾ ਪਾਉਣਾ ਸ਼ੁਰੂ ਕੀਤਾ। ਰੌਲਾ ਸੁਣ ਕੇ ਜਦੋਂ ਲੋਕ ਇਧਰੋਂ ਉਧਰੋਂ ਇਕੱਠੇ ਹੋਣੇ ਸ਼ੁਰੂ ਹੋਏ ਤਾਂ ਫਿਰ ਇਹ ਬਦਮਾਸ਼ ਭੱਜ ਗਏ ਅਤੇ ਇਸ ਸ਼ਖਸ ਦੀ ਜਾਨ ਬਚ ਗਈ। ਮਾਮਲਾ ਲੁਧਿਆਣਾ ਦੇ ਅਮਨ ਪਾਰਕ ਦੇ ਨੇੜਿਓਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੇ ਬਾਹਰ ਜਦੋਂ ਕੰਮ ਤੋਂ ਪਰਤਿਆ ਸ਼ਖਸ ਬੂਹੇ ਅੱਗੇ ਖੜਾ ਹੁੰਦਾ ਹੈ। ਸਕੂਟੀ ਬੰਦ ਵੀ ਨਹੀਂ ਕੀਤੀ ਹੁੰਦੀ, ਘਰ ਦੇ ਅੰਦਰ ਹਲੇ ਦਾਖਲ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪਿੱਛੇ ਹੀ ਬਾਈਕ ਤੇ ਬਦਮਾਸ਼ ਆ ਰਹੇ ਸਨ, ਜਿਨ੍ਹਾਂ ਨੇ ਉਤਰ ਕੇ ਇਸ ਸ਼ਖਸ ਤੇ ਇੱਕ ਬਦਮਾਸ਼ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਗਿਆ, ਜਦਕਿ ਦੂਜਾ ਬਦਮਾਸ਼ ਬਾਈਕ ਤੇ ਹੀ ਬੈਠਾ ਰਿਹਾ। ਸਰਦਾਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਇਸ ਬਦਮਾਸ਼ ਨੂੰ ਰੋਕਣ ਦੀ, ਪਰ ਇਹ ਹਮਲਾ ਕਰਦਾ ਰਹਿੰਦਾ ਹੈ, ਜਿਸ ਕਰਕੇ ਇਹ ਸ਼ਖਸ ਸਕੂਟੀ ਸਣੇ ਜ਼ਮੀਨ ਤੇ ਡਿੱਗ ਜਾਂਦਾ ਹੈ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ। ਰੌਲਾ ਸੁਣ ਕੇ ਜਦੋਂ ਲੋਕਾਂ ਦੀ ਆਵਾਜ਼ ਆਉਂਦੀ ਹੈ, ਲੋਕ ਬਾਹਰ ਆਉਣੇ ਸ਼ੁਰੂ ਹੁੰਦੇ ਨੇ, ਤਾਂ ਇਹ ਬਦਮਾਸ਼ ਵੀ ਉੱਥੋਂ ਭੱਜ ਖੜੇ ਹੁੰਦੇ ਨੇ, ਜਿਸ ਕਰਕੇ ਇਸ ਸ਼ਖਸ ਦੀ ਜਾਨ ਬਚ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਜ਼ਖਮੀ ਨਵਜੋਤ ਸਿੰਘ ਨੇ ਦੱਸਿਆ ਹੈ ਕਿ ਉਹ ਕ੍ਰਿਸ਼ਨਾ ਹਾਂਡਾ ਸ਼ੋਰੂਮ ਦੇ ਵਿੱਚ ਵਰਕਸ਼ਾਪ ਮੈਨੇਜਰ ਹੈ, ਕੰਮ ਖਤਮ ਕਰਕੇ ਘਰ ਵਾਪਸ ਆ ਰਿਹਾ ਸੀ। ਜਿਵੇਂ ਦਰਵਾਜ਼ੇ ਤੇ ਪਹੁੰਚਿਆ ਤਾਂ ਕੁਝ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਉਸਦੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਕਰਕੇ ਉਹ ਡਿੱਗ ਗਿਆ ਤੇ ਉਸਨੇ ਰੌਲਾ ਪਾਉਣਾ ਸ਼ੁਰੂ ਕੀਤਾ। ਤੇ ਜਿਵੇਂ ਹੀ ਗਲੀ ਦੇ ਵਿੱਚ ਲੋਕ ਇਕੱਠੇ ਹੋਣੇ ਸ਼ੁਰੂ ਹੋਏ ਤਾਂ ਇਹ ਬਦਮਾਸ਼ ਉੱਥੋਂ ਭੱਜ ਗਏ। ਇਸ ਹਮਲੇ ਵਿੱਚ ਆਲੇ ਇਸ ਨਵਜੋਤ ਸਿੰਘ ਦੇ ਹੱਥ ਤੇ ਟਾਂਕੇ ਲੱਗੇ ਨੇ, ਬੁਰੀ ਤਰ੍ਹਾਂ ਜ਼ਖਮੀ ਹੋਇਆ। ਗਨੀਮਤ ਰਹੀ ਹੈ ਕਿ ਜਾਨ ਬਚ ਗਈ ਹੈ, ਕਿਉਂਕਿ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ, ਜਿਸ ਕਰਕੇ ਬਦਮਾਸ਼ ਭੱਜ ਗਏ। ਫਿਲਹਾਲ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਹਮਲਾ ਕਰਨ ਦੇ ਕਾਰਨ ਸਾਹਮਣੇ ਨਹੀਂ ਆਏ, ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ। ਨਾਮ ਹੈ ਤੁਹਾਡਾ? ਨਵਤੇਜ ਸਿੰਘ। ਨਵਤੇਜ ਜੀ, ਕਿੱਥੇ ਦੇ ਰਹਿਣ ਵਾਲੇ ਹੋ? ਅਮਨ ਪਾਰਕ, ਨਿਊ ਰਾਜਪੁਰਾ ਦਾ। ਸਰ, ਅੱਜ ਕੀ ਹੋਇਆ, ਸਿਵਲ ਹਸਪਤਾਲ ਆਏ ਹੋ? ਬਸ ਅੱਜ ਹਲੇ ਆਫਿਸ ਤੋਂ ਆ ਕੇ ਖੜੇ ਹੀ ਹੋਇਆ ਮੈਂ ਜੀ। ਮੈਂ ਤੇ ਕ੍ਰਿਸ਼ਨਾ ਹੋਂਡਾ ਜੋਬ ਕਰਦਾ ਹਾਂ ਜੀ। ਮੈਂ ਹਲੇ ਗੇਟ ਨੂੰ ਹੱਥ ਹੀ ਪਾਇਆ ਖੋਲਣ ਲਈ, ਜਦੀ ਇੱਕਦਮ ਪਿੱਛੇ ਮੇਰੇ ਮੋਟਰਸਾਈਕਲ ਰੁਕੇ, ਮੈਂ ਕਿਹਾ ਕੋਈ ਵੈਸੇ ਲੰਘ ਰਹੇ ਹੋਣੇ ਆ ਜੀ ਜੀ, ਇੱਕਦਮ ਮਾਰਨਾ ਪਿੱਛੇ ਸ਼ੁਰੂ ਕਰਤਾ ਮੈਂ। ਓਕੇ, ਪਿੱਛੇ ਜਦੋਂ ਮੇਰੇ ਜ਼ਿਆਦਾ ਸਰਦ ਹੋਈ, ਇੱਕਦਮ ਮੈਂ ਪਿੱਛੇ ਘੁੰਮ ਕੇ ਦੇਖਿਆ, ਉਹਨਾਂ ਮੇਰੇ ਹੋਰ ਮਾਰਨ ਲੱਗੇ, ਫਿਰ ਮੈਂ ਬਾਂਹ ਅੱਗੇ ਕਰ ਦਿੱਤੀ। ਠੀਕ ਹੈ। ਤੇ ਬਾਅਦ 'ਚ ਫਿਰ ਕਾਫੀ ਡੂੰਘਾ ਕੱਟ ਪੈ ਗਿਆ। ਸਰ, ਕੌਣ ਸੀਗੇ ਬੰਦੇ? ਪਤਾ ਹੀ ਨਹੀਂ ਲੱਗਿਆ ਜੀ, ਮੈਨੂੰ ਤਾਂ ਪਛਾਣ ਦੇਖਣ ਦਾ ਮੌਕਾ ਹੀ ਨਹੀਂ ਮਿਲਿਆ। ਜਦੋਂ ਮੈਂ ਗਿਰ ਗਿਆ, ਐਕਟਿਵਾ ਮੇਰੇ ਨਾਲ ਗਿਰ ਗਿਆ, ਤੇ ਫਿਰ ਉਹ ਜਦੋਂ ਮੈਂ ਉਦੋਂ ਸ਼ੋਰੂਮ 'ਚ ਆਇਆ, ਮੇਰੇ ਪੜੋਸੀ ਨਿਕਲ ਆਏ, ਤੇ ਉਹ ਜਦੋਂ ਫਿਰ ਇੱਕਦਮ ਜਦੋਂ ਗੱਡੀਆਂ ਲੈ ਜਾਣੇ ਸੀਗੇ, ਦੋ ਜਾਣੇ ਸੀ ਉਹਨਾਂ ਕੋਲ ਕੋਈ ਤੇਜ਼ਧਾਰ ਹਥਿਆਰ ਸੀਗੇ? ਉਹੀ ਸੀਗਾ ਜੀ। ਕਿ ਕਾਹਦੇ ਤੇ ਆਏ ਸੀਗੇ ਸਰ? ਮੋਟਰਸਾਈਕਲ ਤੇ ਜੀ। ਤੇ ਉਹਨਾਂ ਨੇ ਮੰਗਿਆ ਵੀ ਕੁਝ ਤੁਹਾਡੇ ਕੋਲ? ਨਹੀਂ, ਜਾਨੂੰ ਪੜੋਸੀ ਸਾਰੇ ਆ ਗਏ, ਜਾਨੂੰ ਉਧਰੋਂ ਗੱਡੀਆਂ ਆ ਗਈਆਂ। ਸਿੱਧਾ ਹਮਲਾ ਹੀ ਕੀਤਾ ਉਹਨਾਂ ਕੱਢਣ ਜੀ? ਕੋਈ ਸਰ ਕਿਸੇ ਨਾਲ ਪੁਰਾਣੀ ਕੋਈ ਦੁਸ਼ਮਣੀ ਤਾਂ ਨਹੀਂ? ਦੁਸ਼ਮਣੀ ਤਾਂ ਕੋਈ ਨਹੀਂ ਹੈ। ਤੁਹਾਨੂੰ ਥਾਣਾ ਕਿਹੜਾ ਪੈਂਦਾ? ਸਰਾਭਾ ਨਗਰ। ਤੇ ਫਿਲਹਾਲ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ? ਹਾਂਜੀ, ਕਿਹਾ ਸੀ 100 ਨੰਬਰ ਤੇ ਮੈਂ ਕਹਿਤਾ ਸੀ। ਤੁਸੀਂ ਸਰ ਕਿਸ ਡੈਜ਼ਿਗਨੇਸ਼ਨ ਤੇ ਕੰਮ ਕਰਦੇ ਹੋ? ਕ੍ਰਿਸ਼ਨਾ ਹੋਟਲ? ਮੈਂ ਐਜ਼ ਬਖਸ਼ਾ ਮੈਨੇਜਰ ਕੰਮ ਕਰਦਾ ਹਾਂ ਕ੍ਰਿਸ਼ਨਾ। ਤੇ ਸਰ ਹੁਣ ਲੱਗੀ ਕਿੱਥੇ ਤੁਹਾਡੇ ਸਰ? ਇੱਕ ਤਾਂ ਇਹ ਬਾਂਹ ਦੇ ਉੱਤੇ ਕਾਫੀ ਡੀਪ ਕੱਟ ਹੈ ਜੀ, ਤੇ ਲੈਫਟ ਥੰਬ ਹੈ, ਚਾਰੋਂ ਪਾਸਿਓਂ ਕੱਟਿਆ ਗਿਆ ਸਰ, ਨਾਲੋਂ ਰਹਿਣਾ ਉਤਰਨਾ ਹੀ ਰਹਿ ਗਿਆ, ਤੇ ਪਿੱਠੇ ਦੇ ਉੱਤੇ ਕਾਫੀ ਹੈਗੇ ਨੇ। ਜਿਨ੍ਹਾਂ ਨੇ ਹਮਲਾ ਕੀਤਾ ਕੋਈ ਨਕਾਬਪੋਸ਼ ਸੀਗੇ ਜਾਂ ਕਿਵੇਂ? ਨਹੀਂ, ਇਹ ਮੈਨੂੰ ਪਤਾ ਹੀ ਨਹੀਂ ਲੱਗਿਆ ਜੀ, ਪਿੱਛੇ ਜਾਨੋਂ ਮੈਂ ਘੁੰਮਿਆ, ਜਾਨੋਂ ਮੈਂ ਗਿਰ ਗਿਆ ਜੀ। ਸੀਸੀਟੀਵੀ ਵਗੈਰਾ ਜੀ? ਹਾਂ, ਸਾਡੇ ਸਾਹਮਣੇ ਵਾਲਿਆਂ ਦੇ ਉਹ ਦੱਸਿਆ, ਉਹਨਾਂ ਨੇ ਲੇਡੀ ਨੇ ਉਹ ਬੈਠੇ ਦੇਖ ਰਹੇ ਸੀ, ਉਹ ਕਹਿੰਦੇ ਮੈਂ ਦੇਖਿਆ ਸੀ ਜਦੋਂ ਭਾਜੀ 'ਤੇ ਹਮਲਾ ਹੋ ਗਿਆ, ਇੱਕਦਮ ਭੱਜ ਕੇ ਬਾਹਰ ਆਏ, ਜਾਨੋਂ ਭੱਜ ਚੁੱਕੇ ਸੀ। ਇਹ ਮੋਟਰਸਾਈਕਲ 'ਤੇ ਸੀਗੇ ਜਾਂ ਐਕਟਿਵਾ 'ਤੇ ਸੀ? ਮੋਟਰਸਾਈਕਲ 'ਤੇ ਸੀ। ਦੋ ਹੀ ਜਾਣੇ ਸੀ? ਦੋ ਹੀ ਜਾਣੇ।